मम्मी मैं ना एक बार इन्हां ना गल करके देखदी हाँ, पता नहीं है मैनू की कहणगे की नहीं। हजे तां हुण ही आए ने, हाथ मूँह पैर धो रहे ने। मैनूं तां समझ नहीं आउंदा वी मैं गल करां कि ना करां। चल ठीक आ, मैं गल करके देखदी हाँ। देव हाँ? आ गए तुसी? मैं थोड़े नाल एक गल करनी सी। कर ली गल, मैनूं पैर तां धो लैण दे, कि इत्थे गल करनी है सारी। धो लो तुसी, आ जाओ फिर अंदर आ जाओ, अंदर बह के गल करते हैं। जा दस केड़ी गल। गल भी दस दिनी है, आ पैर पूंछ लो तुसी। शुक्र तौलिया तां ज्यादा। पहला मैं थोड़े नाल गल करा कि रोटी लेके आवां? रोटी बाद च खाऊंगा मैं, तू पहला गल ही कर ले जिहड़ी करनी आ। तुसी गुस्से काते हुंदे हो? ओह तां गल जरूरी आ, मैं तां करके कहिंदी सी, मैं फोन करके दसणा। फोन करके दसणा? की दसणा, किहनूं दसणा? ओह मम्मी दा फोन आया सी, उहनां ने किसे काम लुधियाणे आउणा, बच्चिआं नूं वी छुट्टियां होईआं होईआं ने। ओह कहिंदे सी डबल गेड़ा कानूं लाउणा, असीं तैनूं नाल ही लै जांदे आ। मैं जा आवां? मैं क्या पता नहीं किहड़ी गल आ जिहड़ी तूं उत्थे तक करन आ गई मेरे नाल। देख मेरे भाणू तां तूं जाया, मैनूं कोई प्रॉब्लम नहीं। तेरा मन भी कुछ होर हो जू, बच्चे भी नानके जाए आउणगे, पर मम्मी नाल इक वार गल कर ला। हुण मैं मम्मी नाल गल करा? करनी पैणी आ, उहनां नूं फोन भी तां करना तां। फिर तूरी जा, मम्मी नाल गल कर ला पहलां ही। मैं करती हां। वैसे मैनूं तूं जाणा किन्ने दिन वास्ते आ? बच्चिआं नूं तां महीने दीआं छुट्टियां ने, पर मैं 10 दिन ही ला के आऊंगी। 10 दिन? नहीं नहीं, हफ्ता बहुत आ, तू हफ्ते बाद वापस आ जी। हफ्ता? हाँ चलो ठीक आ, मैं मम्मी ना गल कर ला। जा। 10 दिन? ना की गल मनप्रीत, तू आना नहीं, न्याणे नूं छुट्टियां भी हो गईआं, मेरा पता किन्ना मिलन नूं जी करदा। जी तां मम्मी मेरा भी बहुत करदा, दिल तां ऐ करदा वी बस चढ़ के भज के हुणे तुहाडे कोल आ जां। जे आही गल आ फिर आ क्यों नहीं जांदी? ओ मम्मी आ जाऊंगी, पहला मैं अपनी सस ते थोड़े जवाई नूं तां पुछ ला, ओ की कहंदे ने। ओ पुछण नूं अग्गे केड़ा उहनां ने कदे रोकिआ, तूं आ जा। रोकदे तां नहीं मम्मी, पर पुछणा तां मैनूं पैणा ही आ। चल ऐ कर, तूं आपदे घरे जिहनूं जिहनूं पुछणा ना पुछ ला। बस इक दो दिनां तक ना मैं आई लै। आ जा आ जा। मम्मी मैं थोड़े नाल इक गल करनी सी। मैं भी तेरे नाल इक गल करनी है पुत, एक दो दिन तक मनप्रीत ने आना, ओदा ध्यान रखी, ओनू खुश रखना कोई सौखी गल नहीं। पर मम्मी कल तां मम्मी डैडी ने आना सीगा मैनूं लैण वास्ते, बच्चिआं नूं छुट्टियां हो गईआं ना, मैं तां थोड़े नाल आ गल करनी सी वी मैं जाणा। अच्छा तूं ऐ कर, कल दा तां अपने मम्मी डैडी नूं मना कर दे, तूं दो तीन दिनां तक कह दे, नाले जद तक मनप्रीत भी आ जू। ठीक आ मम्मी, कह दिंदी हाँ। वैसे जाना किन्ने दिनां लई है? मम्मी छुट्टियां तां 1 महीने दीआं ने, पर मैं हफ्ता की ला के आऊंगी। हफ्ता? नहीं नहीं पुत, मेरा नहीं जी लगना, तू ऐ कर 5 क दिन ला आई। 5 दिन? ठीक आ मम्मी जी। चल ऐ कर हुण पुत, तू मनप्रीत दे आउण दीआं तैयारियां कर ला, सब्जी सुब्जी लै ली भाई तो, जिहड़ी उह खांदी आ ना ਉਹ ਚੀਜ਼ ਬਣਾਈ। ਠੀਕ ਆ ਮੰਮੀ ਜੀ, ਤੁਸੀਂ ਫਿਕਰ ਨਾ ਕਰੋ। ਦਾਲ ਚੌਲ ਬਣਾ ਲਏ ਪੁੱਤ, ਮਨਪ੍ਰੀਤ ਦੇ ਫੇਵਰੇਟ ਨੇ। ਉਹ ਤਾਂ ਮੰਮੀ ਮੈਂ ਸਵੇਰ ਉੱਠਾ ਸਾਰੀ ਦਾਲ ਧਰਤੀ ਸੀ ਤੇ ਚੌਲਾਂ ਨੂੰ ਵੀ ਤੜਕਾ ਲਾਇਆ ਏ। ਸਤਿ ਸ਼੍ਰੀ ਅਕਾਲ ਮੰਮੀ। ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਆ? ਵਧੀਆ। ਬੈਠ, ਮੈਂ ਪਾਣੀ ਲੈ ਕੇ ਆਈ। ਹੋਰ ਆਉਣ ਦੇ ਵਿੱਚ ਕੋਈ ਤਕਲੀਫ ਤਾਂ ਨਹੀਂ ਹੋਈ ਰਸਤੇ 'ਚ? ਨਹੀਂ ਨਹੀਂ ਮੰਮੀ। ਮੰਮੀ ਦਾ ਫੋਨ? ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਨਹੀਂ ਕੁਛ ਨਹੀਂ, ਮਨਪ੍ਰੀਤ ਆਈ ਸੀ, ਉਹਦੇ ਲਈ ਚਾਹ ਪਾਣੀ ਦਾ ਇੰਤਜ਼ਾਮ ਕਰਦੀ ਹਾਂ। ਹਜੇ ਕਿੱਥੇ ਮੰਮੀ, ਆਉਣਾ ਤਾਂ ਮੈਂ ਸੀਗਾ, ਹੁਣ ਮਨਪ੍ਰੀਤ ਆ ਗਈ, ਉਹਨੂੰ ਆਈ ਨੂੰ ਇੱਕ ਦੋ ਦਿਨ ਹੋ ਜਾਣ, ਫਿਰ ਆਊਂਗੀ ਮੈਂ। ਮੰਮੀ ਮੈਂ ਨਾ ਇੱਕ ਵਾਰੀ ਮਨਪ੍ਰੀਤ ਨੂੰ ਪਾਣੀ ਦੇ ਆਵਾਂ, ਫਿਰ ਤੁਹਾਡੇ ਨਾਲ ਆ ਕੇ ਗੱਲ ਕਰਦੀ ਹਾਂ। ਠੀਕ ਹੈ। ਆਹ ਉਹੀ ਸੂਟ ਹੈ ਜਿਹੜਾ ਸਿਮਰਨ ਨੇ ਦਿੱਤਾ ਸੀ। ਮੰਮੀ ਇੱਕ ਮਿੰਟ,
ਭਾਬੀ ਕਿਸੇ ਨਾਲ ਗੱਲ ਕਰਦੀ ਪਈ ਹੈ ਨਾ ਫੋਨ ਤੇ। ਨਹੀਂ ਨਹੀਂ ਤੈਨੂੰ ਉਹੀ ਲੱਗਦਾ। ਆਲੇ ਮੰਤਰੀ ਪਾਣੀ। ਭਾਬੀ ਤੁਸੀਂ ਕਿਸੇ ਨਾਲ ਫੋਨ ਤੇ ਗੱਲ ਕਰਦੇ ਪਏ ਸੀ? ਫੋਨ ਤੇ? ਉਹ ਹਾਂ, ਉਧਰੋਂ ਮੇਰੀ ਮੰਮੀ ਦਾ ਫੋਨ ਆਇਆ ਹੋਇਆ ਸੀ। ਅੱਛਾ, ਨਾ ਕੀ ਕਹਿੰਦੇ ਸੀ ਮਾਸੀ ਜੀ? ਕਹਿਣਾ ਤਾਂ ਕੀ ਆ, ਉਹ ਤਾਂ ਪੁੱਛਦੇ ਸੀਗੇ ਵੀ ਤੈਂ ਕਦੋਂ ਆਉਣਾ, ਵੀ ਛੁੱਟੀਆਂ ਸ਼ੁਰੂ ਹੋ ਗਈਆਂ। ਫਿਰ ਤੁਸੀਂ ਕੀ ਕਿਹਾ? ਮੈਂ ਕਿਹਾ ਇੱਕ ਦੋ ਦਿਨ ਠਹਿਰ ਕੇ ਆਊਂਗੀ, ਮਨਪ੍ਰੀਤ ਤਾਂ ਹਜੇ ਹੋਣ ਆਈ ਆ, ਉਹ ਭਰਜਾਈ ਤੋਂ ਆਪਣੀ ਸੇਵਾ ਤਾਂ ਕਰਵਾ ਲਵੇ। ਅੱਛਾ, ਜਾਣ ਨੂੰ ਫਿਰਦੀ ਆ, ਉਹ ਇੱਕ ਦੋ ਦਿਨ ਛੱਡ, ਜੇ ਤੇਰੀਆਂ ਸਾਰੀਆਂ ਛੁੱਟੀਆਂ ਇੱਥੇ ਨਾ ਕਢਾਈਆਂ ਤਾਂ ਮੇਰਾ ਨਾਂ ਵੀ ਮਨਪ੍ਰੀਤ ਨਹੀਂ। ਕੀ ਹੋਇਆ ਮਨਪ੍ਰੀਤ, ਕੀ ਸੋਚਣ ਲੱਗ ਗਈ? ਉਹ ਕੁਛ ਨੀ ਕੁਛ ਨੀ ਭਾਬੀ, ਤੁਸੀਂ ਇੱਕ ਦੋ ਦਿਨ ਨੀ, ਦੋ ਚਾਰ ਦਿਨਾਂ ਤੱਕ ਚਲੇ ਜਾਇਓ। ਪਰ ਮਨਪ੍ਰੀਤ, ਮੇਰੀ ਮੰਮੀ ਨਾਲ ਗੱਲ ਹੋਈ ਹੋਈ ਆ ਵੀ ਜਦੋਂ ਮਨਪ੍ਰੀਤ ਆ ਗਈ ਫਿਰ ਤੂੰ ਇੱਕ ਦੋ ਦਿਨਾਂ ਤੱਕ ਚਲੀ ਜਾਈ, ਮੰਮੀ ਕਹੋ ਕੁਛ। ਹਾਂ ਹਾਂ ਮਨਪ੍ਰੀਤ, ਮੈਂ ਹੀ ਕਿਹਾ ਸੀ ਤੂੰ ਜਾ ਲੈਣ ਦੇ ਆਪਣੀ ਭਾਬੀ ਨੂੰ, ਤੈਂ ਦੱਸ ਕੀ ਕਰਾਉਣਾ। ਉਹ ਮੰਮੀ ਮੈਂ ਕਿਹੜਾ ਭਾਬੀ ਨੂੰ ਜਾਣ ਤੋਂ ਰੋਕਦੀ ਹਾਂ, ਜਾਏ ਆਣ, ਦੋ ਚਾਰ ਦਿਨ ਰੁਕ ਕੇ ਜਾਏ ਆਣ, ਜੇ ਭਾਬੀ ਚਲੀ ਗਈ ਤਾਂ ਮੇਰਾ ਕਿਹੜਾ ਜੀ ਲੱਗਣਾ, ਮੈਂ ਵੀ ਦੋ ਚਾਰ ਗੱਲਾਂ ਕਰ ਲਾਂ। ਕੋਈ ਨਾ ਮਿੰਦੋ, ਤੂੰ ਚਾਰ ਦਿਨਾਂ ਬਾਅਦ ਚਲੀ ਜਾਈ, ਉਹ ਵੀ ਖੁਸ਼ ਹੋ ਜੂਗੀ। ਚਾਰ ਦਿਨਾਂ ਬਾਅਦ? ਠੀਕ ਆ ਮੰਮੀ। ਮਿੰਦੋ ਕਰ ਲਈ ਪੁੱਤ ਪੈਕਿੰਗ? ਹਾਂਜੀ ਮੰਮੀ ਕਰ ਲਈ ਮੈਂ। ਆਪਣੀ ਮੰਮੀ ਨੂੰ ਫੋਨ ਕਰਤਾ ਸੀ ਵੀ ਕੱਲ ਨੂੰ ਆ ਜਾਣ? ਉਹ ਵੀ ਕਰਤਾ ਸੀ ਮੰਮੀ ਮੈਂ ਫੋਨ। ਆਪਣਾ ਚਾਰਜਰ ਧਿਆਨ ਨਾਲ ਪਾ ਲਈ, ਫਿਰ ਉੱਥੇ ਜਾ ਕੇ ਨਵਾਂ ਲੈਣੀ ਹੁੰਦੀ ਆ। ਹਾਂਜੀ ਹਾਂਜੀ ਮੰਮੀ, ਤੁਸੀਂ ਫਿਕਰ ਹੀ ਨਾ ਕਰੋ। ਚੱਲ ਚੰਗਾ, ਜੇ ਕੋਈ ਹੋਰ ਚੀਜ਼ ਚਾਹੀਦੀ ਹੋਈ ਨਾ ਉਹ ਵੀ ਮੈਨੂੰ ਦੱਸ ਦੀ ਪੁੱਤ। ਹਜੇ ਚਾਰ ਦਿਨ ਹੋਇਆ ਮੈਨੂੰ ਆਈ ਨੂੰ, ਇਹਨੇ ਜਾਣ ਦੀ ਤਿਆਰੀ ਵੀ ਖਿੱਚ ਲਈ, ਇਹਨੂੰ ਕਿਵੇਂ ਨਾ ਕਿਵੇਂ ਕਰਕੇ ਤਾਂ ਰੋਕਣਾ ਹੀ ਪੈਣਾ, ਨਹੀਂ ਤਾਂ ਸਾਰਾ ਕੰਮ ਤਾਂ ਮੈਨੂੰ ਕਰਨਾ ਪੈ ਜਾਊ, ਮੰਮੀ ਨਾਲ ਗੱਲ ਕਰਦੀ ਹਾਂ। ਮੰਮੀ ਮੈਨੂੰ ਵੀ ਖਾਸਾ ਟਾਈਮ ਹੋਇਆ ਆਈ ਨੂੰ, ਮੈਂ ਵੀ ਹੁਣ ਚੱਲਦੀ ਹਾਂ। ਲੈ ਚਾਰ ਦਿਨ ਤੈਨੂੰ ਆਈ ਨੂੰ ਨਹੀਂ ਹੋਏ, ਤੈਂ ਕਾਹਤੇ ਜਾਣਾ, ਤੂੰ ਰਹਿ ਪੁੱਤ। ਨਹੀਂ ਮੰਮੀ, ਗੱਲ ਪਤਾ ਕੀ ਆ, ਮੇਰਾ ਭਾਬੀ ਬਿਨਾਂ ਜੀ ਨਹੀਂ ਲੱਗਣਾ, ਜੇ ਭਾਬੀ ਚੱਲੀ ਆ ਤਾਂ ਮੈਂ ਵੀ ਚੱਲੀ ਹਾਂ। ਲੈ ਦੱਸ ਆਹ ਕੀ ਗੱਲ ਹੋਈ, ਤੂੰ ਆਪਣੇ ਪੇਕੇ ਆਈ ਆ, ਉਹਨੇ ਆਪਣੇ ਪੇਕੇ ਜਾਣਾ, ਨਾਲੇ ਤੇਰਾ ਜੀ ਲਵਾਉਣ ਨੂੰ ਮੈਂ ਹੈਗੀ ਤਾਂ ਹੈ। ਉਹ ਮੰਮੀ ਤੁਸੀਂ ਕਿੰਨਾ ਕੁ ਜੀ ਲਵਾ ਦੋਗੇ, ਉਹ ਜੇ ਭਾਬੀ ਹੁੰਦੀ ਆ ਇੱਕ ਜਾਣਾ ਜਵਾਕ ਸਾਂਭ ਲੈਂਦਾ, ਇੱਕ ਜਾਣਾ ਕੰਮ ਕਰ ਲੈਂਦਾ, ਹੁਣ ਜੇ ਭਾਬੀ ਚਲੀ ਗਈ ਮੈਂ ਜਵਾਕ ਸਾਂਭੂਗੀ ਕਿ ਕੰਮ ਕਰੂੰਗੀ? ਨਾ ਸਹੁਰੇ ਨੀ ਤੂੰ ਸਾਰਾ ਕੰਮ ਕਰਦੀ ਆਪੇ, ਇੱਥੇ ਆ ਕੇ ਤੈਨੂੰ ਸਹੂਲਤਾਂ ਚਾਹੀਦੀਆਂ ਨੇ। ਚਾਹੇ ਜੋ ਮਰਜ਼ੀ ਸਮਝੋ ਮੰਮੀ, ਜੇ ਭਾਬੀ ਚੱਲੀ ਆ ਨਾ ਤਾਂ ਮੈਂ ਵੀ ਚੱਲੀ ਹਾਂ। ਮਿੰਦੋ ਮੰਮੀ ਮਨਪ੍ਰੀਤ ਕੀ ਕਹਿੰਦੀ ਪਈ ਸੀ ਵੀ ਜੇ ਮੈਂ ਪੇਕੇ ਜਾਊਂਗੀ ਤਾਂ ਉਹ ਵੀ ਵਾਪਸ ਜਾਊਗੀ? ਹਾਂਜੀ ਭਾਬੀ, ਨਾਲੇ ਮੰਮੀ ਨੂੰ ਕੀ ਪੁੱਛਦੇ ਹੋ, ਮੈਨੂੰ ਹੀ ਪੁੱਛ ਲਓ, ਹਾਂ ਮੈਂ ਵਾਪਸ ਚੱਲੀ ਹਾਂ। ਇਹ ਤਾਂ ਫਿਰ ਮਨਪ੍ਰੀਤ ਤੂੰ ਜਿੱਦ ਕਰ ਰਹੀ ਆ ਵੀ ਤੂੰ ਆਪਣੀਆਂ ਛੁੱਟੀਆਂ ਕੱਟ ਲਈਆਂ ਤੇ ਮੈਂ ਇੱਥੋਂ ਜਾਵਾਂ ਹੀ ਨਾ। ਆਹੋ ਇਹੀ ਸਮਝ ਲਓ ਨਾ, ਜੇ ਤੁਸੀਂ ਇੱਥੋਂ ਚਲੇ ਗਏ ਤਾਂ ਘਰ ਦਾ ਕੰਮ ਕੌਣ ਕਰੂਗਾ, ਮੈਂ ਕਰੂੰਗੀ। ਮਨਪ੍ਰੀਤ! ਕੀ ਮਨਪ੍ਰੀਤ, ਸਹੀ ਕਹਿੰਦੀ ਆ, ਉਹ ਮੈਂ ਦੋ ਦਿਨ ਆਈ ਆ ਆਰਾਮ ਦੇ ਕੱਟਣ ਤੇ ਪੇਕੇ ਚੱਲੀ ਆ, ਸਾਲ 'ਚ ਸਿਰਫ ਇੱਕ ਵਾਰ ਛੁੱਟੀਆਂ ਮਿਲਦੀਆਂ ਨੇ। ਜੇ ਤੇਰੇ ਜਵਾਕਾਂ ਨੂੰ ਸਾਲ 'ਚ ਇੱਕ ਵਾਰੀ ਛੁੱਟੀਆਂ ਮਿਲਦੀਆਂ ਨੇ ਤੇ ਮਿੰਦੋ ਦੇ ਜਵਾਕਾਂ ਨੂੰ ਚਾਰ ਵਾਰੀ ਮਿਲਦੀਆਂ ਨੇ, ਉਹਨਾਂ ਨੂੰ ਵੀ ਤਾਂ ਇੱਕ ਵਾਰੀ ਮਿਲਦੀਆਂ ਨੇ। ਮੰਮੀ ਤੁਸੀਂ ਮੇਰੀ ਮਾਂ ਹੋ ਕਿ ਇਹਦੀ ਮਾਂ ਹੋ ਜਿਹੜੀ ਦੀ ਹਮਾਇਤ ਕਰੀ ਜਾਂਦੇ ਹੋ? ਉਹ ਮੈਂ ਦੋਨਾਂ ਦੀ ਉਹ ਮਾਂ, ਜੇਕਰ ਤੈਨੂੰ ਆਪਣੀ ਮਾਂ ਨੂੰ ਮਿਲਣ ਦਾ ਹੱਕ ਆ, ਇੱਕ ਨੇ ਮਿੰਦੋ ਨੂੰ ਵੀ ਆਪਣੀ ਮਾਂ ਨੂੰ ਮਿਲਣ ਦਾ ਹੱਕ ਆ। ਤੂੰ ਸਿਰਫ ਇੱਕ ਕੰਮ ਕਰਕੇ ਮੈਨੂੰ ਰੋਕਦੀ ਪਈ ਆ ਵੀ ਤੈਨੂੰ ਕਿਤੇ ਕੰਮ ਨਾ ਕਰਨਾ ਪਵੇ, ਉਹ ਤੂੰ ਇਹ ਨਹੀਂ ਸੋਚਿਆ ਵੀ ਤੇਰੇ ਵਾਂਗੂ ਮੇਰੀ ਮਾਂ ਵੀ ਮੈਨੂੰ ਉਡੀਕਦੀ ਪਈ ਆ ਵੀ ਕਦੋਂ ਉਹਦੀ ਧੀ ਉਹਦੇ ਕੋਲ ਆਵੇ? ਪਹਿਲਾਂ ਮੈਂ ਦੇਵ ਨੂੰ ਕਿਹਾ ਵੀ ਬੱਚਿਆਂ ਨੂੰ ਮਹੀਨੇ ਦੀਆਂ ਛੁੱਟੀਆਂ ਨੇ, ਮੈਂ 10 ਦਿਨ ਰਹਿਣ ਜਾਣਾ। ਉਹ ਕਹਿੰਦੇ 10 ਦਿਨ ਕੀ ਕਰਨਾ, ਤੂੰ ਹਫ਼ਤਾ ਰਹਿ ਲਈ। ਮੈਂ ਤਾਂ ਵੀ ਮੰਨ ਗਈ, ਚੱਲ ਕੋਈ ਗੱਲ ਨਹੀਂ। ਫਿਰ ਮੈਂ ਮੰਮੀ ਕੋਲ ਗਈ, ਮੰਮੀ ਮੈਂ ਹਫ਼ਤਾ ਰਹਿਣਾ। ਮੰਮੀ ਕਹਿੰਦੇ ਹਫ਼ਤਾ ਕੀ ਕਰਨ ਜਾਣਾ, ਤੂੰ 5 ਦਿਨ ਰਹਿ ਲਾ। ਮੈਂ ਤਾਂ ਵੀ ਮੰਨ ਗਈ, ਚੱਲ ਕੋਈ ਗੱਲ ਨਹੀਂ। ਤੇ ਤੂੰ ਤਾਂ ਮੇਰਾ ਜਾਣਾ ਹੀ ਕੈਂਸਲ ਕਰੀ ਜਾਂਦੀ ਆ। ਮਨਪ੍ਰੀਤ ਲੱਗਦਾ ਤੂੰ ਭੁੱਲ ਗਈ, ਤੇਰੇ ਵੀ ਨਣਦ ਹੈਗੀ ਆ, ਜੇ ਆਹੀ ਸਾਰਾ ਕੁਛ ਤੇਰੀ ਨਣਦ ਤੇਰੇ ਨਾਲ ਕਰੇ ਫਿਰ ਤੈਨੂੰ ਕਿਹੋ ਜਿਹਾ ਲੱਗੂਗਾ? ਮਨਪ੍ਰੀਤ ਜਦੋਂ ਤੂੰ ਆਉਣੀ ਹੈ ਨਾ, ਮੈਂ ਕਦੇ ਵੀ ਮੱਥੇ ਵੱਟ ਨਹੀਂ ਪਾਇਆ, ਤੇ ਜਦੋਂ ਮੈਂ ਜਾਣਾ ਹੁੰਦਾ ਤੇਰੇ ਹਮੇਸ਼ਾ ਮੱਥੇ ਵੱਟ ਪਿਆ ਹੁੰਦਾ।
ਉਹ ਧੀ ਤੂੰ ਵੀ ਆ ਤੇ ਧੀ ਮੈਂ ਵੀ ਆ। ਅੱਜ ਤਾਂ ਤੂੰ ਮੈਨੂੰ ਰੋਕ ਰਹੀ ਆ ਵੀ ਮੈਂ ਆਪਣੇ ਪੇਕੇ ਨਹੀਂ ਜਾਣਾ। ਕੱਲ ਨੂੰ ਇਹ ਨਾ ਹੋਵੇ ਵੀ ਮੈਂ ਕਹਾਂ ਮਨਪ੍ਰੀਤ ਨਹੀਂ ਆਉਣੀ ਚਾਹੀਦੀ, ਫੇਰ ਤੈਨੂੰ ਕਿਹੋ ਜਿਹਾ ਲੱਗੂ? ਨਹੀਂ ਨਹੀਂ ਭਾਬੀ, ਮੇਰੇ ਤੋਂ ਗਲਤੀ ਹੋ ਗਈ, ਏਦਾਂ ਨਾ ਕਹੋ। ਤੁਸੀਂ ਜਾਓ, ਜਾ ਕੇ ਪੇਕੇ ਰਹਿ ਆਓ। ਮਨਪ੍ਰੀਤ, ਤੈਨੂੰ ਇਹ ਗੱਲਾਂ ਮੈਂ ਕਹਿਣਾ ਨਹੀਂ ਸੀ ਚਾਹੁੰਦੀ, ਪਰ ਜਦ ਤੂੰ ਇਹ ਗੱਲਾਂ ਆਪਣੇ ਤੇ ਲਾ ਕੇ ਸੁਣੀਆਂ ਫੇਰ ਤੈਨੂੰ ਪਤਾ ਲੱਗਿਆ ਵੀ ਮੈਂ ਕਹਿਣਾ ਕੀ ਚਾਹੁੰਦੀ ਆ। ਸਤਿ ਸ਼੍ਰੀ ਅਕਾਲ ਜੀ, ਜਿਨ੍ਹਾਂ ਨੇ ਇਹ ਵੀਡੀਓ ਸ਼ੇਅਰ ਕੀਤੀ ਹੈ ਜੀ, ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਬਹੁਤ ਬਹੁਤ ਥੈਂਕਸ। ਅਤੇ ਇਹ ਵੀਡੀਓ ਜਿਹੜੀ ਹੈ ਨਾ, ਇੱਕ ਫਰਕ ਨੂੰ ਲੈ ਕੇ ਬਣਾਈ ਗਈ ਹੈ ਜੀ। ਜਦੋਂ ਤਾਂ ਧੀ ਪੇਕੇ ਆ ਜਾਂਦੀ ਹੈ ਉਦੋਂ ਉਹਨੂੰ ਕਿਹਾ ਜਾਂਦਾ ਵੀ ਤੂੰ 2 ਦਿਨ ਹੋਰ ਰੁਕ ਜਾ, 2 ਦਿਨ ਹੋਰ ਰੁਕ ਜਾ। ਅਤੇ ਜਦੋਂ ਨੂੰਹ ਨੇ ਜਾਣਾ ਹੁੰਦਾ ਉਦੋਂ ਉਹਨੂੰ ਕਹਿੰਦੇ ਨੇ ਕਿ ਤੂੰ 2 ਦਿਨ ਪਹਿਲਾਂ ਆ ਜਾਈ, ਜ਼ਿਆਦਾ ਟਾਈਮ ਨਾ ਲਾਈ, ਘਰ ਦੇ ਕੰਮ ਵੀ ਪਏ ਨੇਗੇ। ਇਹ ਫਰਕ ਸ਼ੁਰੂ ਤੋਂ ਹੀ ਕੀਤਾ ਆ ਰਿਹਾ, ਅੱਜ ਦਾ ਨਹੀਂ, ਜਿਸ ਟਾਈਮ ਤੋਂ ਵਿਆਹ ਸ਼ੁਰੂ ਹੋਏ ਨੇ ਮੇਰੇ ਖਿਆਲ ਨਾਲ ਉਦੋਂ ਤੋਂ ਹੀ ਇਹ। ਪਰ ਅੱਜ ਦੀ ਜਿਹੜੀ ਪੀੜ੍ਹੀ ਹੈ ਨਾ, ਇਸ ਚੀਜ਼ ਨੂੰ ਲੈ ਕੇ ਥੋੜ੍ਹੀ ਜਿਹੀ ਫਰਸਟ੍ਰੇਟ ਹੋ ਜਾਂਦੀ ਹੈ ਜੀ, ਕਿਉਂਕਿ ਉਹਨਾਂ ਨੂੰ ਫਰਕ ਦਿਖਦਾ ਅਤੇ ਉਹ ਬੋਲਦੇ ਨੇ ਫਿਰ, ਅਤੇ ਜਦੋਂ ਬੋਲਦੇ ਨੇ ਤਾਂ ਘਰ ਦੇ ਵਿੱਚ ਨਿੱਕੀ ਨਿੱਕੀ ਗੱਲ ਨੂੰ ਲੈ ਕੇ ਕਲੇਸ਼ ਸ਼ੁਰੂ ਹੋ ਜਾਂਦਾ। ਅਸੀਂ ਨਹੀਂ ਚਾਹੁੰਦੇ ਹੈਗੇ ਕਿ ਤੁਹਾਡੇ ਘਰ ਦੇ ਵਿੱਚ ਕਲੇਸ਼ ਪਵੇ ਅਤੇ ਕਲੇਸ਼ ਹੋਵੇ। ਸੋ ਸੱਸਾਂ ਨੂੰ ਪਹਿਲਾਂ ਹੀ ਇਹ ਚੀਜ਼ ਜਿਹੜੀ ਹੈ ਨਾ, ਲੜ ਬੰਨ ਲੈਣੀ ਚਾਹੀਦੀ ਹੈ ਕਿ ਜੇ ਉਹ ਇੱਕ ਨੂੰਹ ਰਹਿ ਚੁੱਕੇ ਨੇ, ਉਹਨਾਂ ਦੇ ਨਾਲ ਜੋ ਕੁਛ ਹੋਇਆ ਉਹਨਾਂ ਨੇ ਆਪਣੀ ਨੂੰਹ ਦੇ ਨਾਲ ਨਹੀਂ ਕਰਨਾ। ਜਾ ਲੈਣ ਦਿਆ ਕਰੋ, ਸਾਲ ਦੇ ਵਿੱਚ 1 ਵਾਰ ਛੁੱਟੀਆਂ ਹੁੰਦੀਆਂ ਨੇਗੀਆਂ, ਉਹਨਾਂ ਨੂੰ ਹੱਕ ਹੁੰਦਾ ਜੀ ਜਾਣ ਦਾ। ਮਿਹਰਬਾਨੀ ਕਰਿਆ ਕਰੋ, ਥੋੜ੍ਹੀ ਜਿਹੀ ਬ੍ਰੇਕ ਦਿਆ ਕਰੋ, ਮੈਂ ਵੀ ਦਿੰਦਾ ਦੱਸ। ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਪੇਜ ਨੂੰ ਲਾਈਕ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਬੈੱਲ ਆਈਕੋਨ ਦਾ ਬਟਨ ਜ਼ਰੂਰ ਦੱਬ ਦਿਓ ਜੀ, ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਅਸੀਂ ਜਦੋਂ ਵੀ ਨਵੀਂ ਵੀਡੀਓ ਪਾਈਏ। ਅਤੇ ਤੁਹਾਡੇ ਕੋਲ ਵੀ ਜੇ ਕੋਈ ਸਟੋਰੀ ਹੈ ਤਾਂ ਸਾਨੂੰ ਜ਼ਰੂਰ ਭੇਜੋ, ਅਸੀਂ ਉਹਦੇ 'ਤੇ ਵੀਡੀਓ ਜ਼ਰੂਰ ਬਣਾਵਾਂਗੇ। ਥੈਂਕ ਯੂ ਸੋ ਮੱਚ।